और यह फैसला किया कि तुहानू 35 रुपए प्रति क्विंटल की राहत मिलों वाले दी जाऊगी। पर हुण मसला इत्थे अड़ गया, 35 रुपये सबसिडी बहुत ज्यादा आ, जिहड़ी मिल नूं तुसीं देनी है उहनू हदायत कर दिओ, जिहड़ी मिल किसानां दे खाते च पैसे पाऊगी उहनू इह राहत दित्ती जावे। उहदे इक तीर नाल दो निशाने, दो मसले हल हो जांदे। नाल दी नाल उहनां नूं कह दित्ता कि फिर धरना देवांगे आपां, तुहाडे खिलाफ आ, पंजाब सरकार दे खिलाफ आ। सत श्री अकाल, स्काई न्यूज़ पंजाब ते तुहाडा स्वागत करदा, मैं कोमल सिंगला। 32 किसान जथेबंदियां दी मीटिंग अज पंजाब दे मुख्यमंत्री चरणजीत सिंह चन्नी होरां नाल हुई है। गलबात कर लैणे आ साडे नाल किसान आगू जंगवीर चौहान जी मौजूद ने। सर, किवें देखदे हो मीटिंग, किद्दां दी रही? मीटिंग तां वधिया खुशनुमा माहौल दे विच हुई है जी। जो मंगां असी रखियां सी उहदा तकरीबन काफ़ी जिहड़ियां मंगां दा हल उहनां ने मौके ते कढ दित्ता, ते कुछ मंगां वास्ते उहनां ने इक हफ्ते दा समां मंगिया कि मीटिंग असी करांगे। जिस तरां पिछले दिनां दे विच असी धनवाली फाटक जलंधर ते धरना लाया सी, कैप्टन साहब उस वेले सी, और 360 रुपये प्रति क्विंटल सानू रेट देण दा वादा कीता सी, और अज जिहड़े आ मिलां वाले आ के चन्नी साहब नाल मीटिंग करके पिछले दिनां च गए आ, और हुण जिहड़ी राहत देनी सी सरकार ने उहनां नूं, उह मिल वाले कह रहे सी कि सानू वारा नहीं खांदा, खंड का रेट घटिया, गन्ने का रेट वध हो गया। और इस तो अलावा तुसीं आपां हरियाणे दे विच देख लईए, साढ़े तो भी 2 रुपये रेट वध गया प्रति क्विंटल दा, और साढ़े पंजाब वालों नूं अज तक भी नहीं वारा खांदे, बिजली बनाउंदे आ, शराब बनाउंदे आ, होर कई प्रोडक्ट उत्थों तैयार करदे आ, और हाले वारा नहीं खांदा। चलो कोई गल नहीं, असीं मुख्यमंत्री साहब नूं पिछले दिनां च भी कहा सी कि मिलां वालों नूं सद के इह मसले नूं हल कीता जावे, क्योंकि 15 नवंबर तो जिहड़ियां मिलां स्टार्ट हो जांदियां साडियां, हुण मिलां साडियां लेट होणियां, उन्होंने सद्दी सी मीटिंग, और इह फैसला कीता कि तुहानूं 35 रुपये प्रति क्विंटल की राहत मिलां वालों नूं दित्ती जाऊगी। पर हुण मसला इत्थे अड़ गया कि हुण पंजाब सरकार कह रही है कि 35 रुपये जिहड़े किसानां दे खात्यां च पाए जाऊंगे, जदों साडे खात्यां दे विच पाउंदे आ ते साडा 325 तां प्लस 35 रुपये सरकार वाले पा के 360 रुपये रेट हुंदा, उह साडी किते ना किते रेट जिहड़ा 325 ते साडा रहि जांदा, 35 रुपये सरकार सबसिडी दा नां दे के किसानां नूं उह विच ऐड करदी आ। उह अज मुख्यमंत्री साहब नूं गल कही आ कि जिहड़ी काउंटर पेमेंट सानूं चाहीदी आ, असीं मिलां वालियां तों पेमेंट लैणी आ और असीं सरकार तों नहीं लैणी, तुसीं उहनां नूं राहत दिओ ना दो। स्पष्ट कर दिओ उस च की फर्क है, जेकर मिला वाले पेमेंट दिंदे ने उस च की फर्क है, ते जेकर सरकार तो पेमेंट मिलदी है उस च की फर्क है? देखो, राहत जिहड़ी देनी है ना सरकार ने मिलां नूं देनी है, ना कि किसानां नूं। असीं तां रेट 360 रुपये पंजाब सरकार तो लै लिया, जदों 35 रुपये किसानां दे खात्यां दे विच सरकार पाउंदी है। एक वारी अग्गे भी बादल साहब दे टाइम भी होया सी, जिद्दां हुण ऐतकी 325 रुपये प्रति क्विंटल मिलां वाले देणगे, इन्हां ने कहा कि 35 रुपये सरकार किसानां दे खात्यां च पा दूगी। उस वेले की हुंदा, जदों अगले साल दा रेट फिक्स हुंदा, फिर 325 तों फिर पर साडा रेट जिहड़ा 360 रुपये आ, पर नाल दी नाल कई वार पंजाब सरकार ढीठ हो जांदी आ, उह किसानां दे खात्यां च पैसे नहीं पाउंदी। बादल सरकार दे खिलाफ इक वार धरना लाया सी 15-16 दे विच, मैनूं याद आ, उदों उहनां ने वी साडा वादा कीता सी, ते उह जिहड़ी उहनां ने सानूं किसानां नूं राहत दित्ती सीगी उह असीं फिर धरना ला के पुआई सी। इस करके डरिया असीं, कहिंदे वी जिहड़ी राहत तुसीं मिल वालियां नूं दित्ती आ ना, तुसीं मिल वालियां नूं दिओ, किसानां ने नहीं लैणी। असीं मिलां तों 360 रुपये काउंटर ते पेमेंट लैणी आ, और नाल दी नाल मिलां वालियां नूं इह हदायत कर दिओ, जिहड़ियां मिलां 3-3, 4-4 सालां दी पेमेंट जां 2-2 सालां दी पेमेंट किसानां नूं नहीं दिंदियां, उहदे वास्ते वी धरने लगदे आ। 35 रुपये सबसिडी बहुत ज़्यादा आ, जिहड़ी मिल नूं तुसीं देणी आ उहनूं हदायत कर दिओ कि 14 दिनां दे विच विच जिहड़ी मिल किसानां दे खाते च पैसे पाऊगी उहनूं इह राहत दित्ती जावे। उहदे इक तीर नाल दो निशाने, दो मसले हल हो जांदे आ, और उहनां नूं अज दस्सिआ, उहनां ने कहा कि 1-2 दिनां दे विच मिल वालियां दा मीटिंग बुला के इस मसले नूं हल कीता जाऊगा, जे ना कीता नाल दी नाल उहनां नूं कह दित्ता कि फिर धरना देवांगे आपां, तुहाडे खिलाफ आ, पंजाब सरकार दे खिलाफ आ, असीं इहो जिहा नोटिफिकेशन असीं जारी नहीं होण देवांगे, जे जारी कीता ते असीं बिल्कुल इहदे खिलाफ असीं संघर्ष करांगे ते असीं फिर धरना लावांगे। नाल दी नाल हुण DAP दी खाद दी काफ़ी किल्लत आ रही सी, और उहदा वी उहनां नूं दस्सिआ, कहिंदे 22 तरीक तक जिहड़ी आ DAP दी किल्लत आ उहदा प्रबंध कर लिआ, खेतीबाड़ी मंत्री साहब वी बैठे सी नाल, और उहनां ने वी कहा, ते नाल यूरिए दी वी गल कीती गई आ कि आउण वाले दिनां दे विच फिर यूरिए दी घाट आ जाऊगी, ਤਾਂ ਫਿਰ ਕਿਸਾਨ ਫਿਰ ਭਟਕੂਗੇ, ਕਿਉਂਕਿ ਅੰਦੋਲਨ 'ਚ ਗਏ ਆ ਮਗਰ ਆਪਣੇ ਘਰਦਿਆਂ ਨੂੰ ਫੋਨ ਕਰੂੰਗੇ, ਯੂਰੀਆ ਨਹੀਂ ਮਿਲਦਾ ਉੱਥੇ ਲਾਈਨਾਂ 'ਚ ਲੱਗੋ, ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹਦਾ ਵੀ ਅਸੀਂ ਪ੍ਰਬੰਧ ਕਰ ਦੇਣਾ ਆ। ਕਿਵੇਂ ਦੇਖਦੇ ਹੋ ਸਰ, ਕਦੀ DAP ਦੀ ਖਾਦ ਆ ਜਾਂਦੀ ਆ, ਹੁਣ ਤੁਸੀਂ ਯੂਰੀਆ ਦੀ ਵੀ ਗੱਲ ਕੀਤੀ, ਕਿ ਸਰਕਾਰ ਵੱਲੋਂ ਕੋਈ ਢਿੱਲੇ ਨੇ ਪ੍ਰਬੰਧ?
ਸਰਕਾਰਾਂ ਦੀ ਢਿੱਲ ਕਰਕੇ ਇਹ ਕੰਮ ਹੁੰਦੇ ਆ। ਕਈ ਵਾਰ ਰੰਜਿਸ਼ਬਾਜ਼ੀ ਵੀ ਚੱਲਦੀ ਹੁੰਦੀ, ਹੁਣ ਕੇਂਦਰ ਸਰਕਾਰ ਦੀ ਤਾਂ ਪੰਜਾਬ ਸਰਕਾਰ ਦੀ ਥੋੜ੍ਹੀ ਰੰਜਿਸ਼ਬਾਜ਼ੀ ਵੀ ਚੱਲਣ ਲੱਗ ਪੈਂਦੀ, ਕਿਉਂਕਿ ਅੰਦੋਲਨ ਚੱਲਦਾ ਹੈ ਨਾ। ਪੰਜਾਬ ਸਰਕਾਰ ਨੇ ਕਿਤੇ ਨਾ ਕਿਤੇ ਹੁਣ ਅੰਦੋਲਨਕਾਰੀਆਂ ਦੀ ਸਪੋਰਟ ਵੀ ਕੀਤੀ ਸੀਗੀ, ਹੁਣ ਸੈਂਟਰ ਸਰਕਾਰ ਮਤਰੇਈ ਵਾਲਾ ਰਵੱਈਆ ਅਪਣਾ ਕੇ ਵੀ ਇਹਨਾਂ ਨੂੰ ਹੁਣ ਪੰਜਾਬੀ ਲੋਕਾਂ ਨੂੰ ਪੰਜਾਬ ਸਰਕਾਰ ਦੇ ਖਿਲਾਫ਼ ਕਰ ਦਿਓ। ਕਿਤੇ ਨਾ ਕਿਤੇ ਢਿੱਲੀ ਕਾਰਗੁਜ਼ਾਰੀ ਦੇ ਵਿੱਚ ਹੀ ਸਾਰਾ ਕੁਛ ਹੋ ਰਿਹਾ। ਮੈਨੂੰ ਕਿਤੇ ਨਾ ਕਿਤੇ ਢਿੱਲੇ ਲੱਗਦੀ ਹੈ, ਜਿਸ ਤਰ੍ਹਾਂ ਮੁੱਖ ਮੰਤਰੀ ਦਾ ਚਿਹਰਾ ਬਦਲਿਆ ਆ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਢਿੱਲ ਮੱਠ ਹੋਈ ਹੈ, ਉਹਦੇ ਕਾਰਨਾਂ ਕਰਕੇ ਵੀ ਹੋ ਸਕਦਾ ਆ। ਕੋਈ ਗੱਲ ਨਹੀਂ, ਉਹਨਾਂ ਨੇ ਵਾਅਦਾ ਕੀਤਾ ਕਿ ਇਹ ਜਿਹੜਾ ਮਸਲਾ ਆਪਾਂ ਹੱਲ ਕਰ ਦਿਆਂਗੇ। ਔਰ ਕਰਜ਼ਾ ਮਾਫ਼ੀ ਦੀ ਵੀ ਗੱਲ ਹੋਈ ਆ, ਜਿਹੜੀ ਕੈਪਟਨ ਸਾਹਿਬ ਕਹਿ ਕੇ ਗਏ ਸੀ ਕਿ ਪੂਰਨ ਕਰਜ਼ਾ ਮਾਫ਼ੀ ਅਸੀਂ ਕਰਾਂਗੇ। ਕਰਜ਼ਾ ਮਾਫ਼ੀ ਪਹਿਲੇ ਹੀ ਮੰਗ ਤੁਹਾਡੀ, ਪੂਰਨ ਕਰਜ਼ਾ ਮਾਫ਼ੀ ਸੀਗੀ, ਉਹਦਾ ਕੀ ਕਿਹਾ ਚਨੀ ਸਾਹਿਬ? ਉਹਨਾਂ ਨੇ, ਅਸੀਂ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਤਾਂ ਕਹਿੰਦੇ ਸੀ ਆੜ੍ਹਤੀਆਂ ਦਾ ਕਰਜ਼ਾ ਵੀ ਮਾਰਨਾ, ਬੈਂਕਾਂ ਦਾ ਵੀ ਕਰਨਾ, ਅਸੀਂ ਸ਼ਾਹੂਕਾਰਾਂ ਦਾ ਵੀ ਕਰਨਾ, ਸਾਰਿਆਂ ਦਾ ਕਰਨਾ ਆ। ਉਹ ਤਾਂ ਕੀਤਾ ਹੀ ਕੁਛ ਨਹੀਂ, ਹਾਲੇ ਸਾਡਾ ਕਾਫੀ 90,000 ਕਰੋੜ ਰੁਪਈਆ ਹਾਲੇ ਤੱਕ ਰਹਿ ਗਿਆ। 2016 ਦੇ ਅੰਕੜੇ ਨੇ 90,000 ਕਰੋੜ ਵਾਲੇ, ਤਾਂ ਹੁਣ ਤਾਂ ਕਿੰਨਾ ਵੱਧ ਗਿਆ ਹੋਣਾ, ਇੱਕ ਹਜ਼ਾਰ ਕਰੋੜ, ਇੱਕ ਕਰੋੜ ਤੱਕ, ਇੱਕ ਲੱਖ ਕਰੋੜ ਕੁਛ ਬਣ ਗਿਆ ਹੋਣਾ ਹੁਣ ਤਾਂ। ਔਰ ਉਹਨਾਂ ਨੂੰ ਇਹ ਵੀ ਗੱਲ ਦੱਸੀ ਆ, ਔਰ ਉਹਨਾਂ ਨੇ ਕਿਹਾ ਕਿ ਇਹਦੇ ਬਜਟ ਬਾਰੇ ਸੋਚਣਾ ਪੈਣਾ ਆ ਜੀ, ਕਿਉਂਕਿ ਵਾਅਦੇ ਤਾਂ ਕਰ ਗਿਆ ਕੈਪਟਨ ਸਾਹਿਬ, ਹੁਣ ਪੈ ਗਿਆ ਪੰਗਾ ਚੰਨੀ ਸਾਹਿਬ ਨੂੰ। ਨਹੀਂ, ਤੁਹਾਨੂੰ ਲੱਗਦਾ ਕਿ 40 ਦਿਨਾਂ ਦੇ ਵਿੱਚ ਇੰਨਾ ਬਜਟ ਆ ਜਾਏਗਾ ਕਿ ਜਿਹੜੇ ਵਾਅਦੇ ਤੁਸੀਂ ਕਹਿ ਰਹੇ ਹੋ, ਇੱਕ ਮੀਟਿੰਗ ਅਗਲੇ ਹਫ਼ਤੇ ਵੀ ਕੀਤੀ ਜਾਣੀ ਹੈ ਕਿ 1,00,000 ਕਰੋੜ ਦਾ ਜਿਹੜਾ ਕਰਜ਼ਾ ਮਾਫ਼ੀ ਦਾ ਵਾਅਦਾ ਕੀਤਾ ਗਿਆ ਸੀ ਉਹ 40 ਦਿਨਾਂ ਦੇ ਵਿੱਚ ਪੂਰਾ ਹੋ ਜਾਏਗਾ? ਹੁਣ ਤਾਂ ਸਰਕਾਰ ਨੇ ਸੋਚਣਾ ਜੀ, ਜਾਂ ਤਾਂ ਵਾਅਦੇ ਨਾ ਕਰੋ। ਹੁਣ ਕੁੰਡੀ ਤਾਂ ਇੱਥੇ ਫਸਣੀ ਜਦੋਂ ਚੋਣ ਮੈਨੀਫੈਸਟੋ ਜਾਰੀ ਕਰਦੇ ਆ। ਹੁਣ ਸਾਡਾ ਤਾਂ ਇਰਾਦਾ ਇਹ ਵੀ ਹੈ ਜਥੇਬੰਦੀਆਂ ਦਾ ਕਿ ਹਰੇਕ ਪਾਰਟੀ ਨੂੰ ਸੱਦ ਕੇ ਪੁੱਛਿਆ ਜਾਵੇ ਕਿ ਜਿਹੜਾ ਚੋਣ ਮੈਨੀਫੈਸਟੋ ਤੁਸੀਂ ਜਾਰੀ ਕੀਤਾ, ਤੁਸੀਂ ਝੂਠੇ ਵਾਅਦੇ ਕਿਹੜੇ ਕਿਹੜੇ ਲਿਖੇ ਸਾਨੂੰ ਦੱਸੋ, ਤੇ ਪੂਰੇ ਕਿਤੇ ਝੂਠੇ ਵਾਅਦਿਆਂ ਦੀ ਲਿਸਟ ਇੱਕ ਵੱਖਰੀ ਹੋਣੀ ਚਾਹੀਦੀ ਹੈ, ਸੱਚੇ ਵਾਅਦਿਆਂ ਦੀ ਇੱਕ ਵੱਖਰੀ। ਆ ਝੂਠੇ ਵਾਅਦੇ ਹੀ ਆ ਨਾ ਹੁਣ, ਇਹ ਹੁਣ ਕਿਸ ਤਰ੍ਹਾਂ ਪੂਰਾ ਕਰਦੇ ਆ, ਕਿਸ ਤਰ੍ਹਾਂ ਸੈਟੀਸਫਾਈ ਕਰਦੇ ਸਾਨੂੰ, ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਉਹਨਾਂ ਦਾ ਸਮਝ ਦੱਸੂਗਾ। ਇਹਦੇ ਵਾਸਤੇ ਮੀਟਿੰਗ ਰੱਖ ਲਈ ਗਈ ਹੈ ਦੁਬਾਰਾ। ਹੁਣ ਇੱਕ ਕੇਸ ਹੋਏ ਆ ਸਾਡੇ ਤੇ, ਪੰਜਾਬ ਦੇ ਵਿੱਚ ਕੇਸ ਹੋਏ ਆ ਜਦੋਂ ਅੰਦੋਲਨ ਚੱਲਦਾ ਸੀਗਾ। ਹੁਣ ਪਰਾਲੀ ਦੇ ਕੇਸ ਹੋਏ ਆ ਕਾਫੀ, ਪੰਜਾਬ ਸਰਕਾਰ ਨੇ ਕੀਤੇ ਤਾਂ ਸਹੂਲਤਾਂ ਤਾਂ ਇਹਨਾਂ ਨੇ ਦਿੱਤੀਆਂ ਨੀ, ਸਬਸਿਡੀਆਂ ਦਿੱਤੀਆਂ ਨੀ ਪੂਰੀਆਂ, ਤੇ ਕਿਸਾਨਾਂ ਨੇ ਅੱਗ ਹੀ ਲਾਉਣੀ ਸੀ, ਹੋਰ ਕੀ ਕਰਨੇ ਸੀ। ਔਰ ਉਹਨਾਂ ਨੇ ਕਿਹਾ ਕਿ ਜਿਹੜੇ ਪੰਜਾਬ ਦੇ ਖੇਤਰ ਦੇ ਵਿੱਚ ਆਉਂਦੇ ਆ ਉਹ ਤਾਂ ਅਸੀਂ ਜਿਹੜੇ ਕੇਸ ਆ ਉਹ ਰੱਦ ਕਰ ਦਿੰਦੇ ਹਾਂ, ਤੁਸੀਂ ਕਿਸਾਨ ਜਥੇਬੰਦੀਆਂ ਸੰਯੁਕਤ ਮੋਰਚਾ ਸਾਨੂੰ ਲਿਸਟ ਬਣਾ ਕੇ ਦੇ ਦਿਓ। ਲਿਸਟਾਂ ਤਾਂ ਸਰ ਬੜੇ ਲੰਬੇ ਸਮੇਂ ਤੋਂ, ਤੁਹਾਨੂੰ ਕੀ ਲੱਗਦਾ ਕਿ ਸਰਕਾਰ ਕੋਲ ਲਿਸਟਾਂ ਨਹੀਂ ਹੋਣਗੀਆਂ? ਲਿਸਟਾਂ ਤੇ ਹੀ ਕੰਮ ਚੱਲੀ ਜਾ ਰਿਹਾ, ਦੇਖਿਆ ਜਾ ਰਿਹਾ, ਲਿਸਟਾਂ ਮੰਗ ਲਿੱਤੀਆਂ ਜਾਂਦੀਆਂ ਨੇ ਹਰ ਚੀਜ਼ ਦੀਆਂ, ਸਮਾਂ ਕੱਢ ਦਿੱਤਾ ਜਾਂਦਾ, ਤੁਹਾਨੂੰ ਲੱਗਦਾ ਕਿ ਕਾਰਵਾਈ ਕਰਨਾ ਚਾਹੁੰਦੀ ਹੈ? ਦੇਖੋ ਗੱਲ ਇਦਾਂ, ਉਹਨਾਂ ਨੇ ਲਿਸਟਾਂ ਮੰਗ ਲਈਆਂ, ਅਸੀਂ ਲਿਸਟਾਂ ਦੇਣੀ, ਸਮਾਂ ਕਿੰਨਾ ਕੁ ਬਚਿਆ? ਸਮੇਂ ਦੀ ਉਹ ਗੱਲ ਕਰ ਰਹੇ ਹਾਂ ਅਸੀਂ, ਸਮਾਂ ਜਿਹੜਾ ਹੈਗਾ ਬਹੁਤ ਥੋੜਾ ਹੈ, ਲਗਭਗ 1 ਮਹੀਨੇ ਦਾ ਗੱਲ ਕਰ ਲਈ ਆਪਾਂ, ਫਿਰ ਕੋਡ ਆਫ ਕੰਡਕਟ ਵੀ ਲੱਗ ਜਾਣਾ। 1 ਮਹੀਨੇ ਦੇ ਵਿੱਚ ਕਦੋਂ ਤੱਕ ਹੋ ਸਕਦਾ ਹੈ? ਦੇਖੋ ਇਹ ਤਾਂ ਸਰਕਾਰ ਨੇ ਸੋਚਣਾ, ਜੇ ਨਾ ਵਾਅਦਾ ਪੂਰਾ ਕਰੂਗੀ ਫਿਰ ਅਸੀਂ ਸਵਾਲਾਂ ਦੇ ਸਵਾਲ ਤਾਂ ਫਿਰ ਖੜੇ ਰਹਿ ਗਏ ਨਾ, ਫਿਰ ਤਾਂ ਇੱਕ ਵਾਅਦਾ ਹੀ ਹੋ ਗਿਆ, ਇੱਕ ਗਰਾਊਂਡ ਲੈਵਲ ਤੇ ਕੰਮ ਨਾ ਹੋਇਆ। ਫਿਰ ਵਾਅਦੇ ਤਾਂ ਪਿਛਲੀਆਂ ਸਰਕਾਰਾਂ ਨੇ ਵੀ ਕੀਤੀਆਂ, ਕੈਪਟਨ ਸਾਹਿਬ ਨੇ ਵੀ ਕੀਤੇ ਸੀਗੇ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂ। ਕਹਿੰਦੇ ਮੀਟਿੰਗ ਕਰ ਲੈਣੀ ਫਿਰ ਦੁਬਾਰਾ, ਇਹਦੇ ਵੀ ਵਿਉਂਤਬੰਦੀ ਬਣਾ ਲੈਣੀ। ਜਿਹੜੇ ਚੰਡੀਗੜ੍ਹ ਪਰਚੇ ਹੋਏ ਸੀ ਉਹ 25 ਜੂਨ ਨੂੰ ਸ਼ਾਇਦ ਹੋਏ ਸੀ, 26 ਜੂਨ ਨੂੰ, ਔਰ ਉਦੋਂ ਉਹ ਜਿਹੜੇ ਪਰਚੇ ਦਰਜ ਹੋਏ ਸੀ ਉਹਦੇ ਵਾਸਤੇ ਕਹਿੰਦੇ ਸਾਡੇ ਅਧਿਕਾਰ ਖੇਤਰ ਤੋਂ ਬਾਹਰ ਆ। ਚੰਨੀ ਸਾਹਿਬ ਕਹਿੰਦੇ ਮੈਂ ਖੁਦ ਨਾਲ ਤੁਹਾਡੇ ਚੱਲ ਜਾਣਾ, ਗਵਰਨਰ ਸਾਹਿਬ ਨੂੰ ਮਿਲ ਲੈਣੇ, ਉਹ ਵੀ ਪਰਚੇ ਰੱਦ ਕਰਾਉਣ ਦੀ ਸਿਫਾਰਿਸ਼ ਕਰ ਦਿੰਦੇ ਆ, ਉਹਦੇ ਵਾਸਤੇ ਵੀ ਇੱਕ ਤਰੀਕ ਰੱਖ ਲਈ ਜਾਂਦੀ ਹੈ। ਮਤਲਬ ਕਿਤੇ ਨਾ ਕਿਤੇ ਕਾਫੀ ਪ੍ਰੋਬਲਮਾਂ ਹਾਲੇ ਖੜੀਆਂ ਆ। ਇੱਕ 500 ਕਨੈਕਸ਼ਨ ਸਾਡਾ ਬਿਜਲੀ ਦਾ ਸੀ, ਉਹ 2017 ਦੇ ਵਿੱਚ AP ਮੀਟਰਡ ਕੈਟਾਗਰੀ ਦੇ ਅਧੀਨ ਕਿਸਾਨਾਂ ਨੂੰ ਦਿੱਤਾ ਗਿਆ ਸੀ। ਉਹਦਾ ਬਿੱਲ ਹੁਣ ਕਿਸਾਨਾਂ ਨੂੰ 37,000 ਰੁਪਈਏ ਪਰ ਮੋਟਰ ਦਾ ਆਉਂਦਾ ਸੀ, 7 ਕਿਲੋਵਾਟ ਦੀ ਮੋਟਰ ਦਾ। ਉਹਨਾਂ ਨੂੰ ਉਹਦੇ ਨਾਲ ਗੱਲ ਇਹ ਵੀ ਧਿਆਨ 'ਚ ਲਿਆਂਦੀ, ਜਾਂ ਸਾਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਦੇ ਮੋਟਰਾਂ ਦੇ ਬਿੱਲ ਮਾਫ਼ ਕੀਤੇ ਆ, ਤਾਂ ਫਿਰ 500 ਕਿਸਾਨ ਨੂੰ ਬਿੱਲ ਕਿਉਂ ਲਾਇਆ ਹੋਇਆ ਹੈ? ਫਿਰ ਉਹਨਾਂ ਨੇ ਦੱਸਿਆ ਤੁਸੀਂ ਸਹਿਮਤੀ ਦਿਓ ਕਿੱਦਾਂ ਕਰਨੀ ਸੀ, ਕਿ ਮਾਫ਼ ਕਰਨੇ ਚਾਹੀਦੇ। ਉਹ ਕਹਿੰਦੇ ਜੀ ਹੋ ਗਿਆ ਮਾਫ਼, ਮੌਕੇ ਤੇ ਹੀ ਮਾਫ਼ ਕਰਵਾਏ ਗਏ। ਫਿਰ ਤਾਂ ਐਕਸ਼ਨ ਮੋਡ ਦੀ ਗੱਲ ਕਰੀਏ ਨਾ, ਕਿ ਚਰਨਜੀਤ ਚੰਨੀ ਦਾ ਜਿਹੜਾ ਐਕਸ਼ਨ ਮੋਡ ਪੰਜਾਬ ਦੇ ਲੋਕਾਂ ਨੂੰ ਪਸੰਦ ਆ ਰਿਹਾ, ਤੁਹਾਡੇ ਨਾਲ ਵੀ ਜਿਹੜਾ ਹੈਗਾ ਅੱਜ ਕੁਝ ਮੰਗਾਂ ਮੌਕੇ ਤੇ ਮੰਨੀਆਂ ਗਈਆਂ। ਬਿਲਕੁਲ ਬਿਲਕੁਲ, ਐਕਸ਼ਨ ਮੋਡ ਤਾਂ ਹੈਗਾ ਆ, ਹੁਣ ਜਿੱਥੇ ਉਹ ਅਸਮਰੱਥ ਆ ਉੱਥੇ ਹੁਣ ਪਤਾ ਨਹੀਂ ਹੁਣ ਕੀ ਹੁੰਦਾ। ਜਿਹੜੀ ਚੀਜ਼ ਤੋਂ ਮੌਕੇ ਤੇ ਕਰ ਸਕਦੇ ਉਹਨਾਂ ਨੇ ਕਰ ਦਿੱਤੀ ਆ, ਜਿੱਦਾਂ ਹੁਣ ਬਿੱਲ ਮਾਫ਼ ਕਰ ਦਿੱਤੇ ਮੌਕੇ ਤੇ ਤਾਂ ਕਰ ਦਿੱਤੇ ਸਾਰੇ। ਤੇ ਇੱਕ ਉਹਨਾਂ ਤੋਂ ਮੰਗ ਇਹ ਰੱਖੀ ਗਈ ਸੀ ਕਿ ਦੁੱਧ ਦੇ ਜਿਹੜਾ ਕੀਮਤ ਦੇ ਵਿੱਚ ਆ 10 ਰੁਪਏ ਦਾ ਜਿਹੜਾ ਵਾਧਾ ਕਰ ਦਿੱਤਾ ਜਾਵੇ, ਕਿਉਂਕਿ ਕਾਫੀ ਜਿਹੜਾ ਆ ਫੀਡ ਦਵਾਈਆਂ ਚਾਰਾ ਜਿਹੜਾ ਮਹਿੰਗਾ ਹੋ ਗਿਆ। ਦੁੱਧ ਦੀ ਕੁਆਲਿਟੀ ਵੀ, ਉਹ ਕੁਆਲਿਟੀ ਦੀ ਗੱਲ ਵੀ ਕੀਤੀ ਆ ਕਿ ਨਕਲੀ ਦੁੱਧ ਜਿੱਥੇ ਵਿਕਦਾ ਆ ਉਹਨਾਂ ਤੇ ਨੱਥ ਪਾਈ ਜਾਵੇ, ਉਹਨਾਂ ਦੇ ਪਰਚੇ ਦਰਜ ਕੀਤੇ ਜਾਣ, ਉਹਨਾਂ ਨੂੰ ਅੰਦਰ ਦਿੱਤਾ ਜਾਵੇ। ਉਹ ਕਹਿੰਦੇ ਤੁਸੀਂ ਸਹਿਯੋਗ ਦਿਓ ਕਿਸਾਨ ਸਾਡੇ ਨਾਲ, ਜਦੋਂ ਤੁਸੀਂ ਸਹਿਯੋਗ ਦਿਓਗੇ ਫਿਰ ਅਸੀਂ ਇਹ ਕਰਨਾ ਸਾਨੂੰ ਸੰਭਵ ਹੋਊਗਾ। ਅਸੀਂ ਕਿਹਾ ਕਿ ਅਸੀਂ ਸਹਿਯੋਗ ਦਿੰਦੇ ਹਾਂ। ਜਿਹੜਾ ਜ਼ਹਿਰ ਲੋਕਾਂ ਨੂੰ ਖੜਾ ਪਿਲਾ ਰਹੇ ਆ ਲੋਕ, ਇਹੋ ਜਿਹਾ ਡੁਪਲੀਕੇਟ ਦੁੱਧ ਪੈਦਾ ਕਰਕੇ ਉਹਨਾਂ ਨੂੰ ਨੱਤ
तो पंजाब नूं पहली बार इहो मुख्यमंत्री मिले? देखो 360 रुपये रेट मिले उदों कैप्टन साहब दे मूंह नूं लड्डू ला दिता, वह बड़ी वायरल हो गई भी इह तां शलाघा कर दित्ती। असीं तां इह गल करदे जिहड़ा चंगा करूगा यार चंगा कह दिओ। की अज तारीफ कीती गई है किसान जथेबंदियां वल्लों कैप्टन चन्नी होरां दी? देखो वह तां उहनां दा अपना संदर्भ आ, किहड़े संदर्भ चों कह रहे आ। असीं तां कहिंदे भी जिहड़ियां साडियां 17-18 मंगां आ उहनां नूं पूरा कर दिओ, साडा पूर्ण करजा माफ़ी कर। देखो हुण साडे किसान शहीद होए आ, और 665 दे करीब 665 दे करीब साढ़े किसान शहीद हो गए आ। उन्होंने परिवारों नूं नौकरियां, उन्हां नूं मुआवजा भी दिओ, और उन्होंने कहा कि तुसी लिस्ट इहदी भी बना के दे दिओ। और लिस्टां ते काम चल रहे हैं, मतलब हुण लिस्टां ते कहानी खड़ी है। हाँ, कोई गल नहीं, असीं बना के दे दिंदे लिस्टां, कहानी असीं बिल्कुल गांह लै के जावांगे। हुण देखदे आं ग्राउंड लैवल ते किन्ना काम हुंदा, जे करना तां हुण 2-4 दिनां च काम हो जांदा हुंदा, पर लगदा है कि काम कर देणगे, कोई एडी गल नहीं है, उन्हां दे वस दे विच ही है काम। आखरी सवाल है मेरा गुरनाम चडूनी होरां वल्लों, पंजाब दी चोणां दे विच अहम भूमिका निभाउण दी गल कीती जा रही है, किवें देखदे हो? किसान संयुक्त किसान मोर्चे ने तां अज कहा कि साडा उहनां नाल जेकर उह पोलिटिकल पार्टियां दा काम करदे ने, इलैक्शन लड़दे ने, साडा कोई लेना देना? देखो गल इस तरहां, जे इलैक्शन ही लड़ने आ फिर अंदोलन ना लड़ो जी। इलैक्शन तां 5 साल बाद लड़िया जा सकदा, पर अंदोलन जिहड़ा अज इहनां इन्हां राजनीतिक लोकां दे खिलाफ असीं खोलिया, इह अज तदे ही चल रहे आ, अज तदे ही इह कुछ हो रहा है कि जे अंदोलन आ संयुक्त मोर्चे दस रहा, तां इह मीटिंगां हो रहियां ने, तां अज सीएम चन्नी आप मिल रहे ने, सब कुछ इस अंदोलन दस रहा। मैं तां कुल मिला के कहिंदा अज किसानां दी ताकत आ, इह अंदोलन ताकत आ। जे असीं राजनीतिक बण गए, आ टाइम नहीं राजनीतिक दे विच आउण दा, अंदोलन वड्डा आ। ਇਹ ਸਾਨੂੰ MLA MP ਬਣਨਾ ਕੋਈ ਵੱਡੀ ਗੱਲ ਨਹੀਂ, ਤਾਂ 5 ਸਾਲ ਬਾਅਦ ਜਦੋਂ ਮਰਜ਼ੀ ਅਸੀਂ ਲੜ ਲਾਂਗੇ, ਪਰ ਜੇ ਇਹ ਅੰਦੋਲਨ ਅਸੀਂ ਹਾਰ ਗਏ, 70 ਸਾਲ ਬਾਅਦ ਤਾਂ ਪਹਿਲਾਂ ਅੰਦੋਲਨ ਉੱਠਿਆ ਆ, ਅਤੇ ਚੋਣਾਂ ਤਾਂ 5 ਸਾਲ ਬਾਅਦ ਆ ਜਾਣੀਆਂ। ਅਸੀਂ ਇਹ ਚੜੂਨੀ ਸਾਹਿਬ ਨੂੰ ਬੇਨਤੀ ਵਾਰ ਵਾਰ ਕਰਦੇ ਹਾਂ ਕਿ ਤੁਸੀਂ ਪੰਜਾਬ ਮਿਸ਼ਨ ਨਾ ਚਲਾਓ, ਪੰਜਾਬ ਮਿਸ਼ਨ ਪੰਜਾਬ ਵਾਲਿਆਂ ਨੇ ਚਲਾਉਣਾ ਕਿ ਨਹੀਂ ਚਲਾਉਣਾ, 32 ਕਿਸਾਨ ਜਥੇਬੰਦੀਆਂ ਨੂੰ ਪਤਾ ਆ, ਜਿਨ੍ਹਾਂ ਨੇ ਪੰਜਾਬ ਤੋਂ ਮੋਰਚਾ ਲਿਆ ਕੇ ਇੱਥੇ ਵੱਖ ਵੱਖ ਬਾਰਡਰਾਂ 'ਤੇ ਲਿਆ ਕੇ ਖੜਾ ਕੀਤਾ ਆ, ਉਹਨਾਂ ਨੂੰ ਅਕਲ ਹੈਗੀ ਆ, ਉਹ ਕਿਤੇ ਬੇਅਕਲੇ ਨਹੀਂ ਹੈਗੇ। ਅਸੀਂ ਹੁਣ ਇਹ ਫੈਸਲਾ ਕੀਤਾ ਆ, ਸਾਰੀਆਂ ਸਾਡੀਆਂ 32 ਕਿਸਾਨ ਜਥੇਬੰਦੀਆਂ ਨੇ ਸੰਯੁਕਤ ਮੋਰਚੇ ਦੇ ਆਗੂ ਬੈਠੇ ਸੀ, ਅਸੀਂ ਇਹ ਫੈਸਲਾ ਕੀਤਾ ਕਿ ਜੇਕਰ ਦੂਜੀਆਂ ਰਾਜਨੀਤਿਕ ਪਾਰਟੀਆਂ ਨੂੰ ਤੁਸੀਂ ਸਵਾਲ ਕਰਦੇ ਜਵਾਬ ਲੈਂਦੇ ਆ ਅਤੇ ਵਿਰੋਧ ਕਰਦੇ ਆ, ਤਾਂ ਫਿਰ ਇਹਨਾਂ ਨੂੰ ਚੜੂਨੀ ਸਾਹਿਬ ਨੂੰ ਵੀ ਤੁਸੀਂ ਕਰੋ, ਇਹਨਾਂ ਜਾਣ ਕੇ ਇਹਨਾਂ ਦਾ ਵੀ ਵਿਰੋਧ ਕੀਤਾ ਜਾਏਗਾ ਨਾ ਪੰਜਾਬ ਦੇ ਵਿੱਚ? ਲੋਕ ਕਰਨਗੇ ਜੀ, ਲੋਕ ਕਰਨਗੇ, ਲੋਕ ਪੁੱਛਣਗੇ ਕਿ ਤੁਸੀਂ MLA ਬਣਨਾ ਸੀ ਤਾਂ ਫਿਰ ਇਸ ਅੰਦੋਲਨ ਦੀ ਆੜ ਕਿਉਂ ਲਈ ਆ ਇਸ ਅੰਦੋਲਨ ਦੇ ਵਿੱਚ? ਹਾਂ, ਇੱਕ ਤਰਫਾ ਕਰ ਲੈਂਦੇ, ਜਾਂ ਤਾਂ ਅੰਦੋਲਨ ਲਾ ਲਓ ਅਤੇ ਜਾਂ ਫਿਰ ਰਾਜਨੀਤੀ 'ਚ ਆ ਜਾਓ। ਜੇ ਅੰਦੋਲਨ ਕੱਲ੍ਹ ਨੂੰ ਹਾਰ ਗਏ ਤਾਂ ਫਿਰ MLA ਬਣੇ ਕੀ ਕਰਨਗੇ? ਲੋਕ ਤਾਂ ਜੁੱਤੀਆਂ ਮਾਰਨਗੇ, ਫਿਰ ਫਿਰ ਪਾਸਾ ਤਾਂ ਇੱਕ ਹੀ ਹੋਣਾ। ਮੈਂ ਤਾਂ ਕਹਿੰਦਾ ਕਿ 32 ਕਿਸਾਨ ਜਥੇਬੰਦੀਆਂ ਨੂੰ ਵੀ ਪੂਰੀ ਅਕਲ ਆ, ਉਹ 32 ਕਿਸਾਨ ਜਥੇਬੰਦੀਆਂ ਅੱਜ ਚੋਣ ਮੈਦਾਨ ਦੇ ਵਿੱਚ ਆਪਣੇ ਆਪਣੇ ਕੈਂਡੀਡੇਟ ਉਤਾਰ ਦਿੰਦੀਆਂ। ਸਮਾਂ ਤਾਂ ਮਹੀਨਾ ਇੱਕ ਰਹਿ ਗਿਆ ਕੋਡ ਆਫ ਕੰਡਕਟ ਲੱਗਣ ਦੇ ਵਿੱਚ, ਤੇ ਕੰਪੇਨ ਤਾਂ ਫਿਰ ਸਾਨੂੰ ਵੀ ਕਰਨੀ ਪਊਗੀ, ਤੇ ਉਹ ਮੋਰਚਾ ਕੌਣ ਸਾਂਭੂਗਾ ਫਿਰ? ਫਿਰ BJP ਨੂੰ ਤਾਂ ਮੌਜਾਂ ਲੱਗ ਜਾਣਗੀਆਂ, ਉਹਨਾਂ ਨੇ ਕਹਿਣਾ ਵੀ ਜੋ ਇਹਨਾਂ ਦੀ ਮੰਸ਼ਾ ਸੀ ਕਿਸਾਨ ਆਗੂਆਂ ਦੀ, ਉਹ ਮੰਸ਼ਾ ਇਹਨਾਂ ਦੀ ਸਿੱਧੀ ਪੱਧਰੀ ਹੋ ਗਈ ਹੈ। ਇਹ ਚੋਣਾਂ ਲੜਨ ਵਾਸਤੇ ਇਹਨਾਂ ਨੇ ਅੰਦੋਲਨ ਖੜਾ ਕੀਤਾ ਸੀ, ਆਮ ਲੋਕਾਂ ਦੀ ਇਹਨਾਂ ਨੂੰ ਪਰਵਾਹ ਨਹੀਂ, ਕਿਸਾਨਾਂ ਦੇ ਮਜ਼ਦੂਰਾਂ ਦੀ ਪਰਵਾਹ ਨਹੀਂ, ਕਰੋੜਾਂ ਅਰਬਾਂ ਰੁਪਈਆ ਇਹਨਾਂ ਨੇ ਜਿਹੜਾ ਖਰਾਬ ਜਨਤਾ ਦਾ ਕਰ ਦਿੱਤਾ, 665 ਤੋਂ ਵੱਧ ਸ਼ਹੀਦ ਹੋ ਗਏ। ਬਿਲਕੁਲ, ਤਾਂ ਫਿਰ ਤਾਂ ਕਿਤੇ ਨਾ ਕਿਤੇ ਸਾਡਾ ਕਿਸਾਨ ਆਗੂਆਂ ਦਾ ਵੀ ਜਿਹੜਾ ਨਾਂ ਕਾਲੇ ਅੱਖਰਾਂ 'ਚ ਲਿਖਿਆ, ਸ਼ਹਾਦਤ ਦਾ ਵੀ ਤਾਂ ਆਦਰ ਸਤਿਕਾਰ। ਬਿਲਕੁਲ ਜੀ, ਬਿਲਕੁਲ, ਸਾਡਾ ਤਾਂ ਫਿਰ ਕਾਲੇ ਅੱਖਰਾਂ 'ਚ ਨਾਂ ਲਿਖਿਆ ਜਾਊਗਾ। ਫਿਰ ਇਸ ਕਰਕੇ ਸਾਨੂੰ ਜਿਹੜਾ ਅੰਦੋਲਨ ਪਿਆਰਾ ਹੈ, ਰਾਜਨੀਤਿਕ ਕੁਰਸੀਆਂ ਸਾਨੂੰ ਪਿਆਰੀਆਂ ਨੇ। ਅਸੀਂ ਤਾਂ ਹੁਣ ਵੀ ਚੁਣੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਹਨੂੰ ਛੱਡੋ ਤੁਸੀਂ, ਪੰਜਾਬ ਮਿਸ਼ਨ ਨੂੰ, ਦਿੱਲੀ ਮਿਸ਼ਨ ਆਪਾਂ ਚਲਾ ਲਈਏ, ਇਹਨੂੰ ਸਿਰੇ ਚਾੜ ਲਈਏ, ਇਸ ਤੋਂ ਬਾਅਦ ਦੇ ਵਿੱਚ ਜੋ ਜਿਹੜਾ ਮਰਜ਼ੀ ਮਿਸ਼ਨ ਚਲਾ ਲਈ। ਤਾਂ ਤੁਸੀਂ ਸੁਣਿਆ, ਇਹ ਸਨ ਸਾਡੇ ਨਾਲ ਕਿਸਾਨ ਆਗੂ ਜੰਗਵੀਰ ਚੌਹਾਨ, ਜਿਨ੍ਹਾਂ ਵੱਲੋਂ ਦਾਅਵਾ ਕੀਤਾ ਗਿਆ ਕਿ 50% ਤੋਂ ਵੱਧ ਮੰਗਾਂ ਜਿਹੜੀ ਅੱਜ CM ਚਰਨਜੀਤ ਸਿੰਘ ਚੰਨੀ ਹੋਰਾਂ ਵੱਲੋਂ ਮੰਨ ਲਿੱਤੀਆਂ ਗਈਆਂ ਨੇ, ਅਤੇ ਜਿਹੜੇ CM ਚਰਨਜੀਤ ਸਿੰਘ ਚੰਨੀ ਪੰਜਾਬ ਦੇ ਲੋਕਾਂ ਦੇ ਇਸ ਵੇਲੇ ਲੋਕਪ੍ਰਿਯ ਹੋ ਰਹੇ ਨੇ, ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਲੀਡਰ ਵੀ ਅੱਜ ਉਹਨਾਂ ਦੇ ਗੁਣਗਾਨ ਗਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਮੌਕੇ 'ਤੇ 50 ਤੋਂ ਵੱਧ ਪ੍ਰਤੀਸ਼ਤ ਮੰਗਾਂ ਜਿਹੜਾ ਇਹਨਾਂ ਦੀਆਂ ਮੰਨ ਲਿੱਤੀਆਂ ਗਈਆਂ ਨੇ, ਅਤੇ ਬਾਕੀ ਬਚੀਆਂ ਮੰਗਾਂ ਦਾ ਵੀ ਰੋਡ ਮੈਪ ਬਣਾ ਦਿੱਤਾ ਗਿਆ, ਲਿਸਟਾਂ ਇਹਨਾਂ ਤੋਂ ਲੈ ਲਿੱਤੀਆਂ ਗਈਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਮੰਗਾਂ ਵੀ ਜਲਦ ਮੰਨੀਆਂ ਜਾਣਗੀਆਂ। ਕੈਮਰਾ ਪਰਸਨ ਵਿਪਨ ਦੇ ਨਾਲ ਕੋਮਲ ਸਿੰਗਲਾ, ਸਕਾਈ ਨਿਊਜ਼ ਪੰਜਾਬ।